गुजर लांगे तेरे ताने भी तेनू प्यार जो कीता है। ਹੈਲੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕੰਗ ਸਟੇਟਸ। ਅਸੀਂ ਅੱਜ ਗੱਲਬਾਤ ਕਰਾਂਗੇ ਇੱਦਾਂ ਦਾ ਸਟੇਟਸ ਕਿੱਦਾਂ ਤਿਆਰ ਕਰਨਾ ਹੈ। ਅਤੇ ਸਾਡੀ ਵੀਡੀਓ ਨੂੰ ਪੂਰਾ ਦੇਖ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅੱਗੇ ਦੀਆਂ ਵੀਡੀਓ ਦੇ ਨੋਟੀਫਿਕੇਸ਼ਨ ਲਈ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਜਿਪ ਫਾਈਲ ਮਿਲ ਜੂਗੀ, ਉੱਤੇ ਇੱਕ ਪਾਸਵਰਡ ਹੋਏਗਾ। ਵੀਡੀਓ ਨੂੰ ਤੁਸੀਂ ਸਹੀ ਤਰ੍ਹਾਂ ਦੇਖ ਲਓਗੇ। ਜੇਕਰ ਤੁਸੀਂ ਵੀਡੀਓ ਪੂਰੀ ਦੇਖੋਗੇ ਫਿਰ ਤਾਂ ਤੁਹਾਨੂੰ ਇਹ ਪਾਸਵਰਡ ਜ਼ਰੂਰ ਮਿਲ ਜਾਏਗਾ। ਜੇਕਰ ਤੁਸੀਂ ਵਿੱਚੋਂ ਕੱਟ ਕੇ ਵੀਡੀਓ ਦੇਖੋਗੇ ਤਾਂ ਤੁਹਾਨੂੰ ਇਹ ਪਾਸਵਰਡ ਨਹੀਂ ਮਿਲੇਗਾ ਅਤੇ ਫਿਰ ਮੈਨੂੰ ਵੀ ਲਿਖਣ ਦਾ ਕੋਈ ਫਾਇਦਾ ਨਹੀਂ। ਪਾਸਵਰਡ ਤੁਸੀਂ ਦੇਖ ਸਕਦੇ ਹੋ ਅਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ, ਫਿਰ ਤੁਹਾਨੂੰ ਇਹਦਾ ਪਾਸਵਰਡ ਮਿਲ ਜਾਏਗਾ। ਮੈਂ ਇੱਕ ਇੱਕ ਅਕਸ਼ਰ ਲਿਖ ਦਾਂਗਾ, ਉਹ ਤੁਸੀਂ ਪੂਰੇ ਅਕਸ਼ਰ ਜੋੜ ਕੇ ਫਿਰ ਇੱਕ ਲਾਈਨ ਬਣਾ ਲੈਣੀ ਹੈ, ਉਹ ਤੋਂ ਤੁਹਾਡਾ ਇਹ ਪਾਸਵਰਡ ਖੁੱਲ੍ਹ ਜਾਏਗਾ। ਧੰਨਵਾਦ ਤੁਹਾਡਾ। ਤੁਸੀਂ ਆਪਣਾ ਕਾਈਨਮਾਸਟਰ ਓਪਨ ਕਰ ਲੈਣਾ ਹੈ। ਕਾਈਨਮਾਸਟਰ ਓਪਨ ਕਰਨ ਤੋਂ ਬਾਅਦ 1.1 ਵਾਲਾ ਸਾਈਜ਼ ਲੈ ਲੈਣਾ ਹੈ। 1.1 ਵਾਲਾ ਸਾਈਜ਼ ਲੈਣ ਤੋਂ ਬਾਅਦ ਤੁਸੀਂ ਆਪਣੀ ਫੋਟੋ ਲੈ ਲੈਣੀ ਹੈ ਜਿੱਥੇ ਸਟੇਟਸ ਤਿਆਰ ਕਰਨਾ, ਅਤੇ ਇਹਦੀ ਟਾਈਮਿੰਗ ਅੱਗੇ ਨੂੰ ਵਧਾ ਦੇਣੀ ਹੈ। 30 ਸੈਕਿੰਡ ਤੱਕ ਤੁਸੀਂ ਕਰ ਲਿਓ ਇਹਨੂੰ। 30 ਸੈਕਿੰਡ 'ਤੇ ਕਰਨ ਤੋਂ ਬਾਅਦ ਤੁਸੀਂ ਲੇਅਰ 'ਤੇ ਕਲਿੱਕ ਕਰਨਾ ਅਤੇ ਆਪਣਾ ਰੈੱਡ ਸਕਰੀਨ ਸਟੇਟਸ ਲੈ ਲੈਣਾ। ਰੈੱਡ ਸਕਰੀਨ ਨੂੰ ਇੱਦਾਂ ਤੁਸੀਂ ਛੋਟਾ ਕਰਕੇ ਇੱਥੇ ਕੁ ਸੈੱਟ ਕਰ ਦੇਣਾ ਹੈ, ਇੰਨਾ ਕੁ ਸੈੱਟ ਕਰ ਦੇਣਾ। ਅਤੇ ਇਹਦੀ ਕਰੋਮਾ ਕੀ ਕਰ ਦੇਣੀ ਆ ਹੁਣ। ਕਰੋਮਾ ਕੀ ਔਨ ਕਰਨ ਤੋਂ ਬਾਅਦ ਨੀਚੇ ਵਾਲਾ -0 'ਤੇ ਕਰ ਦੇਣਾ। ਫਿਰ ਤੁਸੀਂ ਓਕੇ ਕਰਨਾ। ਫਿਰ ਤੁਸੀਂ ਥੱਲੇ ਚੱਲ ਜਾਣਾ। ਥੱਲੇ ਜਾਣ ਤੋਂ ਬਾਅਦ ਦੂਸਰੇ ਨੰਬਰ ਵਾਲਾ ਥੋੜ੍ਹਾ ਜਿਹਾ ਵਧਾ ਦਿਓ, ਇਹਦੇ ਨਾਲ ਤੁਹਾਡਾ ਇਹ ਸਹੀ ਬਣ ਜਾਏਗਾ। 10 ਤੋਂ ਅੱਗੇ ਤੱਕ ਕਰ ਦਿਓ। ਉਸ ਤੋਂ ਬਾਅਦ ਅਸੀਂ ਫਿਰ ਇਹਨੂੰ ਸੈੱਟ ਕਰ ਲਈਏ ਬਿਲਕੁਲ ਸਹੀ ਤਰ੍ਹਾਂ। ਸੈੱਟ ਕਰਨ ਤੋਂ ਬਾਅਦ ਤੁਸੀਂ ਲੇਅਰ 'ਤੇ ਕਲਿੱਕ ਕਰਨਾ ਅਤੇ ਆਪਣਾ ਲੋਗੋ ਲੈ ਲੈਣਾ। ਤੁਸੀਂ ਲੋਗੋ ਲੈ ਲਿਓ ਆਪਣਾ ਵੀਡੀਓ 'ਤੇ ਲਗਾਉਣ ਵਾਸਤੇ। ਆ ਰਿਹਾ ਅਸੀਂ ਲੋਗੋ ਲੈ ਲੈਂਦੇ ਹਾਂ। ਲੋਗੋ ਲੈਣ ਤੋਂ ਬਾਅਦ ਤੁਸੀਂ ਇਹਦੀ ਟਾਈਮਿੰਗ ਕਰ ਦੇਣੀ ਹੈ 30 ਸੈਕਿੰਡ ਤੱਕ। ਅੱਗੇ ਇਹਨੂੰ ਥੋੜ੍ਹਾ ਸਹੀ ਤਰ੍ਹਾਂ ਕਰ ਲਿਓ, ਇਹਨੂੰ ਅਸੀਂ ਬਰਾਬਰ ਕਰ ਲੈਂਦੇ ਹਾਂ। ਬਰਾਬਰ ਕਰਨ ਤੋਂ ਬਾਅਦ ਤੁਸੀਂ ਲੋਗੋ ਨੂੰ ਥੋੜ੍ਹਾ ਛੋਟਾ ਕਰਕੇ ਇੱਥੇ ਕੁ ਸੈੱਟ ਕਰ ਦੇਣਾ। ਇੱਥੇ ਕੁ ਸੈੱਟ ਕਰਨ ਤੋਂ ਬਾਅਦ ਤੁਸੀਂ ਫਿਰ ਕੀ ਕਰਨਾ, ਲੇਅਰ 'ਤੇ ਕਲਿੱਕ ਕਰਨਾ। ਲੇਅਰ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਦੂਸਰਾ ਲੋਗੋ ਲੈ ਲੈਣਾ। ਇਹਦੀ ਵੀ ਟਾਈਮਿੰਗ ਪੂਰੀ ਕਰ ਦੇਣੀ ਹੈ ਜਿੱਥੇ ਤੱਕ ਵੀਡੀਓ ਹੋਏਗੀ। ਉਸ ਤੋਂ ਬਾਅਦ ਤੁਸੀਂ ਸ਼ੁਰੂ 'ਚ ਆ ਕੇ ਇਹਨੂੰ ਛੋਟਾ ਕਰਕੇ ਇੱਥੇ ਕੁ ਸੈੱਟ ਕਰ ਦੇਣਾ ਅਤੇ ਇੱਥੋਂ ਕੀ 'ਤੇ ਕਲਿੱਕ ਸੈਂਡ ਟੂ ਬੈਕ ਕਰ ਦੇਣਾ। ਫਿਰ ਕੀ 'ਤੇ ਕਲਿੱਕ ਕਰਕੇ ਪਲੱਸ 'ਤੇ ਕਰਨਾ ਅਤੇ ਇਹਨੂੰ ਇੱਧਰ ਨੂੰ ਥੱਲੇ ਲੈ ਜਾਣਾ। ਥੱਲੇ ਲੈਣ ਤੋਂ ਬਾਅਦ ਫਿਰ ਅੱਗੇ ਕਰਕੇ ਤੁਸੀਂ ਇੱਧਰ ਨੂੰ ਲੈ ਜਾਣਾ ਇਹਨੂੰ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਕੁ ਕਰਨਾ ਅਤੇ ਤੁਸੀਂ ਇੱਧਰ ਲੈ ਜਾਣਾ ਇਹਨੂੰ। ਇੱਥੇ ਕਰਨ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਨਾ ਅਤੇ ਫਿਰ ਤੁਸੀਂ ਇੱਧਰ ਲੈ ਜਾਣਾ। ਇੱਧਰ ਕਰਨ ਤੋਂ ਬਾਅਦ ਤੁਸੀਂ ਇੱਥੇ ਐਂਡ ਤੱਕ ਲੈ ਜਾਣਾ ਇਹਨੂੰ। ਇੱਧਰ ਤੁਹਾਡਾ ਇਹ ਤਿਆਰ ਹੋ ਚੁੱਕਾ। ਉਸ ਤੋਂ ਬਾਅਦ ਤੁਸੀਂ ਲੇਅਰ 'ਤੇ ਕਲਿੱਕ ਕਰਨਾ। ਲੇਅਰ 'ਤੇ ਕਲਿੱਕ ਕਰਨ ਤੋਂ ਬਾਅਦ ਆਪਣਾ ਇਫੈਕਟ ਲੈ ਲੈਣਾ ਤੁਸੀਂ ਅੱਜ ਵਾਲਾ। ਆਹ ਵਾਲਾ ਇਫੈਕਟ ਲੈ ਲਿਓ, ਇਹਦਾ ਲਿੰਕ ਤੁਹਾਨੂੰ ਵੀਡੀਓ ਥੱਲੇ ਮਿਲ ਜੂਗਾ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਕੁ ਸੈੱਟ ਕਰ ਦੇਣਾ ਅਤੇ ਇਹਦੀ ਇੱਥੋਂ ਤੁਸੀਂ ਸਕਰੀਨ ਕਰ ਦੇਣੀ ਹੈ। ਸਕਰੀਨ ਕਰਨ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਥੋੜ੍ਹਾ ਜਿਹਾ ਸੈੱਟ ਕਰ ਦੇਣਾ ਸਹੀ ਤਰ੍ਹਾਂ। ਠੀਕ ਹੈ ਜੀ। ਇੱਦਾਂ ਸੈੱਟ ਕਰਨ ਤੋਂ ਬਾਅਦ ਤੁਸੀਂ ਇਹ ਅਸੀਂ ਕਰ ਲਿਆ ਸੀ। ਠੀਕ ਹੈ। ਉਸ ਤੋਂ ਬਾਅਦ ਇਹਦੀ ਵੋਲੀਅਮ ਕਰ ਦੇਣੀ ਔਫ। ਵੋਲੀਅਮ ਔਫ ਕਰਨ ਤੋਂ ਬਾਅਦ ਤੁਹਾਡਾ ਇੱਦਾਂ ਚੱਲੇਗਾ ਅਤੇ ਵੀਡੀਓ ਨੂੰ ਕਰ ਲੈਣਾ ਤੁਸੀਂ ਸੇਫ। ਫਿਰ 1000 ਵਾਲੀ ਕਰ ਲਿਓ ਤੁਸੀਂ 80 ਵਾਲੀ। ਹੁਣ ਹੋ ਚੁੱਕੀ ਹੈ ਤੁਹਾਡੀ ਵੀਡੀਓ ਸੇਫ। ਸੇਫ ਹੋਣ ਤੋਂ ਬਾਅਦ ਤੁਸੀਂ ਕੱਟ ਕੇ ਇੱਕ ਆਪਣੀ ਕਰੋਪ ਐਪ ਔਨ ਕਰਨੀ ਹੈ। ਜਦੋਂ ਤੁਹਾਡੀ ਇਹ ਕਰੋਪ ਐਪ ਔਨ ਹੋ ਜਾਏਗੀ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਸ ਤੋਂ ਬਾਅਦ ਕਰੋਪ 'ਤੇ ਕਲਿੱਕ ਕਰਕੇ ਇੱਥੇ ਕਰ ਦੇਣਾ ਅਤੇ ਇੱਥੋਂ ਆਪਣੀ ਵੀਡੀਓ ਲੈ ਲੈਣੀ। ਗੁਜਰ ਲਾਂਗੇ ਤੇਰੇ ਤਾਨੇ ਵੀ ਤੈਨੂੰ ਪਿਆਰ ਜੋ ਕੀਤਾ ਹੈ। ਡਰ ਲੱਗਣੋਂ ਹਟ ਜਾਵੇ ਤੇਰਾ ਇਸ਼ਕ ਜੋ ਕਰਨਾ। ਓਕੇ 'ਤੇ ਕਰਨ ਤੋਂ ਬਾਅਦ ਜਦੋਂ ਇਹ 100 ਤੱਕ ਹੋ ਜਾਏਗਾ ਤੁਹਾਡੀ ਵੀਡੀਓ ਹੋ ਚੁੱਕੀ ਹੈ ਤਿਆਰ। ਸਾਡੀ ਵੀਡੀਓ ਨੂੰ ਪੂਰਾ ਦੇਖ ਲਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।